ਕੱਲ ਤਵਾਰ ਆ ਤੇ ਕੱਲ ਕੀ ਕਰੂੰਗਾ ਕੁਛ ਨਹੀਂ ਕੰਮ ਆ ਕੱਲ ਯਾਰ ਉੱਥੇ 2-3 ਨੱਕੇ ਤਾਂ ਬਣੇ ਆ ਕਿੱਥੇ ਆ ਮਾਲ ਨੂੰ ਪੱਠੇ ਪਾ ਲਈਏ ਨਾ ਹਾਂ ਤੇ ਰੇੜਾ ਪਾ ਕੇ ਨਾ ਉਹ ਉੱਥੇ ਨੱਕੇ 3-4 ਛੱਟੀਆਂ ਨੇ ਨੱਕੇ ਉਹ ਨੱਕੇ ਉੱਥੇ ਦਬ ਲਈਏ ਆਪਣਾ ਆਰਾਮ ਨਾਲ ਮੂੰਗੀ ਤੇ ਹੁਣ ਵੜਕਾ ਜਦੋਂ ਬੀਜੂਗਾ ਤੇ ਮੈਂ ਕਿਹਾ ਸੀਗਾ ਵੀ ਨਹੀਂ ਤਾਂ ਕਪਾਹ ਨਹੀਂ ਬੀਜਣੀ ਹੁਣ ਨਾ ਕਪਾਹ ਨਹੀਂ ਬੀਜਣੀ ਕਿਉਂ ਅੱਗੇ ਤੋਂ ਆਂਦਾ ਕਪਾਹ ਬੀਜਣਾ ਬਸ ਫਿਰ ਨਹੀਂ ਨਾ ਦਿਲ ਮੰਨਦਾ ਪਤਾ ਕੀ ਆ ਅਗੇਤੀ 6 ਅਗੇਤੀ ਹੁੰਦੀ ਆ ਹੁਣ ਪਿਛੇ ਹੀ ਹੋਈ ਆ ਉਹ ਪਿਛੇ ਹੀ ਫਿਰ ਭੈਣ ਕੋ ਬੋਤੀ ਮਾਰ ਦੇ ਜਾਂਦੀ ਆ ਫਾਇਦਾ ਹੈ ਨਹੀਂ ਗਾ ਹੁਣ ਤੇਲ ਬੀਜਾਂਗੇ ਤੇ ਮੂੰਗੀ ਤੇਲ ਤੇ ਮੂੰਗੀ ਤੇਲ ਕਦੀ ਬੀਜੇ ਤਾਂ ਹੈ ਨਹੀਂ ਪਤਾ ਨਹੀਂ ਜਾਂਚ ਵੀ ਹੈ ਤੇ ਥੀਲੀ ਠੀਕ ਆ ਹੁਣ ਅੱਜ ਕੱਲ ਉਹਦਾ ਠੀਕ ਰੇਟ ਅੱਜ ਕੱਲ ਆ ਨਾ 45000 ਦੀ ਬੋਰੀ ਵੇਚੀ ਸੀ ਮੇਰੇ ਸਹੁਰਿਆਂ ਨੇ 45000 ਦੀ ਬੋਰੀ ਤਿਲਾਂ ਦੀ ਇੱਕ ਹਾਂ ਉਹਨਾਂ ਫਿਰ ਕਿੰਨੀਆਂ ਬੋਰੀਆਂ ਸੀ ਉਹਨਾਂ ਦੀਆਂ ਕੋਲ ਤਕਰੀਬਨ 17-18 ਤੋਂ ਮਣ ਸੀਗਾ ਫਿਰ ਰੱਖ ਫਿਰ ਤੇ ਵਾਰੇ ਚ ਰਹਿ ਗਏ ਚੰਗੇ ਭਲੇ ਬੜੇ ਵਾਰੇ ਚ ਯਾਰ ਉਹਨਾਂ ਦਾ ਖਰਚਾ ਵੀ ਹੈ ਨਹੀਂ 3 ਕੇ 4 ਸਪਰੇਵਾਂ ਕਰਨੀਆਂ ਪੈਂਦੀਆਂ ਹਾਂ ਹਾਂ ਇਸ ਵਾਸਤੇ ਹੁਣ ਤੇ ਸਾਹਮਣੇ ਆ ਕਪਾਹ ਤੇ ਕਿੰਨੀਆਂ ਸਪਰੇਵਾਂ ਹੁੰਦੀਆਂ ਹਾਂ 9-10 ਸਪਰੇਵਾਂ ਕਦੀ ਸਬਜ਼ ਤੇਲਾ ਹੈਗਾ ਕਦੀ ਸਫੇਦ ਮੱਖੀ ਖਤਮ ਨਹੀਂ ਹੋਈ ਕਦੀ ਕੁਛ ਕਦੀ ਫਿਰ ਚੋਣੀਆਂ ਵਾਲੇ ਪਿੱਛੇ ਭੱਜੋ ਕਦੀ ਹੱਲ ਮਾਰੋ ਕਦੀ ਓਏ ਤੇ ਨਹੀਂ ਕਪਾਹ ਨਹੀਂ ਪੈਣ ਨਾਲੇ ਉਹਨੂੰ ਵਿਰਲੀ ਵੀ ਕਰਨੀ ਪੈਂਦਾ ਪੁੱਟੇ ਕਦੀ ਤੇ ਕਦੀ ਗੋਡੀਆਂ ਤੇ ਕੀ ਹਾਂ ਤੇ ਹੋਰ ਇਹ ਚੱਲ ਬੀਜ ਕੇ ਇੱਕ ਤਾਂ ਪਾਣੀ ਘੱਟ ਲਾਉਣੇ ਪੈਂਦੇ ਇਹਨਾਂ ਨੂੰ ਤੇ ਆਪਣਾ ਬਚਤ ਹੋਈ ਨਹੀਂ ਨਾਲੇ ਪਤਾ ਕੀ ਸਭ ਤੋਂ ਵੱਡੀ ਗੱਲ ਹੈ ਮੇਰਾ ਵੀਰ ਕਿ ਨਾ ਕਣਕ ਅਗੇਤੀ ਹੋਈ ਨਹੀਂ ਹੁਣ ਤੇ ਸਾਹਮਣੇ ਅੱਜ ਜਿੰਨੀਆਂ ਆਪਣੀਆਂ ਬੋਰੀਆਂ ਨਿਕਲੀਆਂ 20-22 ਕਿਲੋ 20 ਮਣ 22 ਬੋਰੀਆਂ ਕਿੱਲੇ ਦੀ ਔਸਤ ਆਈ ਆ ਇੰਨੀ ਕਿਸੇ ਦੀ ਵੀ ਨਹੀਂ ਆਣਦੀ ਅਗੇਤੀ ਫਸਲ ਅਗੇਤੀ ਹੁੰਦੀ ਆ ਹਾਂ ਅਗੇਤੀ ਆ ਫਿਰ ਮੈਂ ਹੁਣ ਉਧਰ ਬੱਤਰ ਸਾਰੇ ਦੱਬਾਂ ਸਾਰੀ ਦੁਪਹਿਰ ਇਹੀ ਮੈਂ ਕੰਮ ਕਰਦਾ ਰਿਹਾ ਵਾਂ ਨਹੀਂ ਤਾਂ ਵੱਢ ਸਾਰੇ ਵਾਹ ਤਾਂ ਕੋ ਬੱਕਰੀਆਂ ਨਾ ਛੱਡੋ ਯਾਰ ਬਰਾਬਰ ਠੀਕ ਆ ਜ਼ਮੀਨ ਨੂੰ ਹਵਾ ਸ਼ਵਾ ਫਿਰੇ ਆ ਹੁਣ ਕੱਲ ਵਰਤੋਂ ਮੈਂ ਹਲ ਦੇ ਫਾਲੇ ਲਿਆਣੇ ਆਪੂ ਨੇ ਤੇ ਫਿਰ ਮੁਬਲੇਲ ਚੇਂਜ ਕਰਕੇ ਆ ਜਿਹੜੇ ਦੂਏ ਵੱਢ ਹਨ ਇਹਨਾਂ ਨੂੰ ਵਾਹ ਕੇ ਰੱਖ ਦੇਣਾ ਵਾ ਅੱਛਾ ਆ ਰਹਿ ਗਿਆ ਇੱਕ ਆ ਰਹਿੰਦਾ ਤੇ ਹੋਰ ਕਿਹੜਾ ਰਹਿੰਦਾ ਵੱਢ ਬਸ ਇਹੀ ਬਾਣ ਵਾਲਾ ਰਹਿੰਦਾ ਨਾ ਬਸ ਇਹ ਨਿਕਾ ਜਾ ਹਾਂ ਇਧਰ ਵਾਲਾ ਸਾਰਾ ਵਾਹਤਾ ਵਾ ਉਹ ਹੁਣ ਕਰਾਂਗੇ ਆਪਣਾ ਹੱਲ ਮਾਰੂੰਗਾ ਬਾਅਦ ਚ ਇਨਸ਼ਾਅੱਲਾ ਚਲ ਠੀਕ ਹੈ ਅੱਲਾ ਕਰੇ ਛੇਤੀ ਬੀਜੀ ਜਾਵੇ ਹੁਣ ਮੌਸਮ ਚੰਗਾ ਫਿਲੀ ਦਾ ਹਨਾ ਚੱਲ ਅੱਲਾ ਥੱਲੇ ਇਹਦੇ ਨਿਕਲੋ ਚੱਲ ਮਾਂ ਛੱਡ ਦੇ ਇਹਨਾਂ ਨੂੰ ਪਰ ਉਹ ਦੁੱਧ ਪਿਲਾ ਦੇ ਮਾਂ ਦਾ ਆਪ ਹੀ ਪੀ ਲੂਗਾ ਆ ਚੱਲ ਸ਼ਰਾਰਤੀ ਤੂੰ ਹੀ ਇੱਥੇ ਬੜਿਆ ਹੋਣਾ ਇਹ ਹੁਣ ਜੂੰ ਦਾ ਦਵਾਈਆਂ ਟੈਟ ਅਸਰ ਕਰ ਗਈ ਠੀਕ ਆ ਹੁਣ ਜੂੰ ਦਾ ਇਹਦਾ ਪਲੱਗ ਪਾਇਆ ਨਾ ਇਹ ਮਸਲਾ ਫਿੱਟ ਹੋ ਗਿਆ ਟਾਈਟ ਹੋ ਗਿਆ ਆ ਨਾ ਪਲੱਗ ਨਾ ਪਿੱਛੇ ਹੋ ਨਾ ਮੈਂ ਇਹਨੂੰ ਸਟਾਰਟ ਕਰਕੇ ਤੇ ਪੱਠੇ ਮਾਲ ਨੂੰ ਪਾ ਲਈਏ ਕੱਲ ਖੜਨਾ ਇਹਨੂੰ ਇਹਨੂੰ ਕਿਉਂ ਨਾ ਆਂਦਾ ਨਹੀਂ ਸੀ ਵੀ ਇਹਦੀਆਂ ਹੁਣ ਜਦੋਂ ਹੋਵਾਂਗੇ ਤੇ ਹੋਵਾਂਗੇ ਹੁਣ ਵਾ ਠੀਕ ਆ ਹਾਂ ਹੁਣ ਬਹਿੰਦਾ ਔਖ ਡਿੱਗਦਾ ਉੱਠਦਾ ਅੱਗੇ ਤਾਂ ਮੈਂ ਇੰਨੇ ਚੱਕਰ ਦੇਣੇ ਪੈਂਦੇ ਸੀ ਹੁਣ ਠੀਕ ਆ ਕੀ ਹੋਇਆ ਕੁਛ ਨਹੀਂ ਇਹ ਠੰਡਾ ਨਾ ਠੰਡਾ ਹੋਇਆ ਠੰਡਾ ਬੜਾ ਹੋਇਆ ਚੱਲ ਬਹੁਤ ਆਈ ਨੀ ਰੇਸ ਰੱਬ ਰੱਖ ਦੇ